If you're an artist and you're appreciated, it makes you fearless. And if you're an artist, you are immensely appreciated and you're not able to handle, then it makes you insecure. I was going all wrong till the time my mom told me, I think you have wrong friends. This film may not teach you what to do. It will teach you what not to do. He knows script better than me. अच्छा मैंने कहा भाई तेरा डायलॉग बड़ा बढ़िया, मैं कहा तू ही बोल दे भरा, मैं तो याद नहीं। मेरा ना बुलेट सीखी है। Okay. हफ्ते दे बीच। जी तो सीखी है, ओनो आंगे। ओदे पैर नहीं लगते। पंगा ना ला रहा है, तेरे बहुत थक गया है। तू साले कल्ले लोकतंत्र का रखवाला बने। तुसी सुन रहे हो पंजाबी फीवर। तुसी सुन रहे हो पंजाबी पंजाबी फीवर। तुसी सुन रहे हो पंजाबी फीवर। पंजाबी फीवर ना तुसी देख रहे हो यार की कर रहे हो तुसी देख रहे हो साथी गली मेरा नहीं नो दिस इज द बुर्रा शो एंड आज मेरे नाल है रोडे कॉलेज दी स्टार कास्ट मूवी बारे इन्ना स्पेशल की है परी मैं एक पॉइंट एक पिन पॉइंट इस फिल्म बारे कर ही नहीं सकता रोडे कॉलेज ऐसी फिल्म है जिन्हों मेरे ख्याल चाह आई फील सो ब्लेस्ड कि मैं इस फिल्म का हिस्सा बनया क्योंकि फिल्म फाइनेंसिस दे विच किदां करेगी वह की करेगी सब रब जानता भविख्य के गर्भ च हुंदा ना ये चीज़ा पर मैं एक गल जानता कि आने वाली जनरेशन दे विच आने वाले समय दे विच इस फिल्म की गल हुंदी होएगी इस फिल्म बारे मिसाल दित्तियां जाणगियां एंड आई फील ब्लेस्ड कि मैं इस फिल्म च मेरे नाल मानव भाई रहे मेरे नाल ये सारे सारी स्टारकास्ट रही मानव भाई इस करके क्योंकि जदों तुसी पहली फिल्म करन जा रहे हुंदे हो ना किसी फिल्म इंडस्ट्री च एंड एक सीनियर बंदा हुंदा जिहड़ा वह तुहानू पिट थप्पड़ के पहले दिन तो कंफर्टेबल करदा वह भाई ने किया जदों मैनू कास्ट किया इस फिल्म के बारे उदों डायरैक्टर नू कहना कि हुण तुसी बेफिक्र हो जाओ तनवीर आ गया एंड उत्थों लैके जदों पहला सीन भाई नाल करदे आ एंड He tells you, Dhanveer, you are very good. And oh, फिर ये हले भी goosebumps आ रहे हैं देखो. And it's so special for me. So माना परी ये pressure रहना है कि मतलब हम senior मान के रहना भी पाएगा set पे मेनू. नहीं वो कुछ pressure तो नहीं. ऐसी जिद्दा चलाइए ना मालिक ने चलाइए ना. Senior student तक की मतलब हम दा at the end of the day every cinema तो जी पहुँच दे हो. ਤੁਸੀਂ ਉੱਥੇ ਨਵੇਂ ਸਟੂਡੈਂਟ ਹੋ ਜਾਂਦੇ ਹੋ ਕਿਉਂਕਿ ਉਹ ਇਨਵਾਇਰਮੈਂਟ ਅਲੱਗ ਹੈ ਨਾ ਅਤੇ ਇਨਵਾਇਰਮੈਂਟ ਸਭ ਤੋਂ ਵੱਡਾ ਟੀਚਰ ਹੈ ਜੀ ਤੁਸੀਂ ਕਿਸੇ ਨਵੇਂ ਬੰਦੇ ਨਾਲ ਕੰਮ ਕਰਦੇ ਹੋ ਉਹਦੀ ਵਾਈਫ ਤੋਂ ਸਮਝਦੇ ਹੋ ਕਿਉਂਕਿ ਮੈਂ ਹਮੇਸ਼ਾ ਮਿਲਦਾ ਨਾ ਜਾਣੇ ਰੂਪ ਕਿਸ ਰੂਪ ਮੇਂ ਨਾਰਾਇਣ ਮਿਲ ਜਾਏ ਸੋ ਪਤਾ ਨਹੀਂ ਕਿੰਨੇ ਤੁਹਾਨੂੰ ਕਿੱਥੇ ਸਿਖਾਉਣਾ ਸੋ ਸਿੱਖਣ ਦੀ ਸ਼ਕਤੀ ਹੈ ਸੋ ਵੀ ਲਵ ਇਟ ਉਹ ਜਾਂ ਇਹ ਕੁਛ ਚੰਗਾ ਸ਼ਾਟ ਦੇਣ ਤਾਂ ਮੇਰੇ ਮੂੰਹ 'ਚੋਂ ਵਾਹ ਨਿਕਲ ਜਾਂਦਾ ਮੈਂ ਇੱਕ ਸ਼ਾਟ ਵੀ ਖਰਾਬ ਕੀਤਾ ਨਾ ਅੱਛਾ ਮੋਨੀਟਰ 'ਤੇ ਬੈਠਾ ਸੀ ਇਹਨੇ ਬਹੁਤ ਵਧੀਆ ਕਿਤੇ ਮੈਂ ਵਾਹ ਕਹਿੰਦੇ ਰੀਟੇਕ ਲਓ ਸੋ ਆਈ ਲਾਈਕ ਇਟ ਵੈਨ ਪੀਪਲ ਪਰਫੋਰਮ ਥੈਂਕ ਯੂ ਸੋ ਮੱਚ ਲਾਈਕ ਇਟ ਵੈਨ ਪੀਪਲ ਪਰਫੋਰਮ ਬੈਟਰ ਐਂਡ ਦੇਖਿਓ ਮੈਂ ਕਿੰਨਾ ਪੀਬਾ ਮੁੰਡਾ ਦੇਖੋ ਤੁਹਾਨੂੰ ਕਾਫੀ ਪਾ ਕਾਲੀ ਪੀਣੀ ਚਿੱਟੀ ਚਾਹ ਸੋ ਪਰੀ ਇਸ ਟ੍ਰੇਲਰ ਦੀ ਸਟਾਰਟਿੰਗ 'ਚ ਨਾ ਮੈਂ ਜਦੋਂ ਦੇਖ ਰਿਹਾ ਸੀਗਾ ਯੂਥ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਕੁਝ ਇਫੈਕਟਿਵ ਪ੍ਰਭਾਵਸ਼ਾਲੀ ਡਾਇਲੋਗਸ ਸੀਗੇ ਯੂਥ ਇੱਕ ਇੱਦਾਂ ਦੀ ਚੀਜ਼ ਹੈ ਜੋ ਓਬਵੀਅਸਲੀ ਕੱਲ੍ਹ ਨੂੰ ਸਾਂਭ ਰਹੀ ਹੈ ਅੱਜ ਵੀ ਸਾਂਭ ਰਹੀ ਹੈ ਚੀਜ਼ਾਂ ਜਾ ਕੇ ਪ੍ਰੈਜ਼ੈਂਟ ਸਿਨੈਰੀਓ ਦੇਖੀਏ ਤਾਂ ਕਿਤੇ ਕਿਤੇ ਇਹ ਵੀ ਹੁੰਦਾ ਕਿ ਯੂਥ ਨੂੰ ਘੱਟ ਮੌਕਾ ਮਿਲਦਾ ਐਕਸਪੀਰੀਅੰਸ ਨੂੰ ਵੱਧ ਮੌਕਾ ਮਿਲਦਾ ਹੈ ਨਾ ਜਜ਼ਬਾ ਅਤੇ ਐਕਸਪੀਰੀਅੰਸ ਕੰਪਟੀਸ਼ਨ ਚੱਲਦਾ ਰਹਿੰਦਾ ਤੁਹਾਡਾ ਕੀ ਕਹਿਣਾ ਇਸ ਚੀਜ਼ ਬਾਰੇ ਸਰ ਸਰ ਯੂਥ ਦਾ ਇੱਕ ਪਲੱਸ ਪੁਆਇੰਟ ਹੈ ਅਤੇ ਨੈਗੇਟਿਵ ਪੁਆਇੰਟ ਬਹੁਤ ਹੈ ਉਹ ਜਿਹੜੀ ਏਜ ਹੈ ਨਾ ਉਸ ਏਜ ਦੇ ਵਿੱਚ ਵੀ ਆਰ ਵੈਰੀ ਵਲਨਰੇਬਲ ਅਸੀਂ ਨਾ ਲਾਈਕ ਵੀਰ ਲਾਈਕ ਸਪੰਜ ਸਾਡੀ ਅਬਜ਼ੋਰਪਸ਼ਨ ਪਾਵਰ ਬਹੁਤ ਸੋਲਿਡ ਹੁੰਦੀ ਜੀ ਐਟ ਦ ਟਾਈਮ ਵੈਨ ਯੂ ਟਰਨ 40-45 ਤੁਹਾਡੀ ਅਬਜ਼ੋਰਪਸ਼ਨ ਘੱਟ ਜਾਂਦੀ ਯੂ ਡੋਂਟ ਅਬਜ਼ੋਰਬ ਮੱਚ ਤੁਹਾਨੂੰ ਲੱਗਣਾ ਮੈਨੂੰ ਪਤਾ ਯਾਰ ਮੈਂ ਦੇਖ ਲਈ ਜ਼ਿੰਦਗੀ ਉਸ ਵੇਲੇ ਜ਼ਿੰਦਗੀ ਨਹੀਂ ਦੇਖੀ ਉਹਨਾਂ ਨੇ ਸੋ ਵਟ ਐਵਰ ਦੇ ਵਾਚਿੰਗ ਵਟ ਐਵਰ ਦੇ ਸੀਇੰਗ ਉਹ ਅਬਜ਼ੋਰਬ ਕਰ ਲੈਂਦੇ ਅੱਛਾ ਹੁਣ ਨਾਓ ਦਾ ਸੈਕਿੰਡ ਪੁਆਇੰਟਰ ਕਮਸ ਉੱਥੇ ਕਿਸੇ ਬੰਦੇ ਨੇ ਬਰਗਲਾ ਤਾ ਉਹ ਵੀ ਅਬਜ਼ੋਰਬ ਕਰ ਲਿਆ ਕਿਸੇ ਨੇ ਭਗਤ ਸਿੰਘ ਦੀ ਕਿਤਾਬ ਫੜਾਤੀ ਉਹ ਵੀ ਅਬਜ਼ੋਰਬ ਕਰ ਲਿਆ ਬਿਲਕੁਲ ਠੀਕ ਹੈ ਕਿਸੇ ਨੂੰ ਆਸ਼ਕੀ ਹੋ ਗਈ ਔਰ ਕੁੜੀ ਉਹਨੂੰ ਪਿਆਰ ਕਰਦੀ ਹੈ ਤਾਂ ਉਹ ਵੀ ਅਬਜ਼ੋਰਬ ਹੋ ਗਿਆ ਤੇ ਉਹ ਕੁੜੀ ਨੇ ਧੋਖਾ ਦੇ ਦਿੱਤਾ ਤਾਂ ਉਹ ਅਗਲੇ 10 ਸਾਲਾਂ ਲਈ ਅਬਜ਼ੋਰਬ ਹੋ ਗਿਆ ਬਿਲਕੁਲ ਠੀਕ ਹੈ ਸੋ ਦੈਟ ਦੈਟ ਪੀਰੀਅਡ ਟਾਈਮ ਆਫ ਦੈਟ ਪਰਸਨਸ ਜਰਨੀ ਦੈਟਸ ਕਾਲਜ ਲਾਈਫ ਹੈਜ਼ ਅ ਰਿਪਲ ਇਫੈਕਟ ਇਟਸ ਕਾਲਡ ਡੋਮਿਨੋਜ਼ ਇਫੈਕਟ ਸੋ ਵਟ ਐਵਰ ਯੂ ਲਰਨ ਦੇਅਰ ਮਾਰਕ ਮਾਈ ਵਰਡਸ ਯੂ ਵਿਲ ਇੰਪਲੀਮੈਂਟ ਇਟ ਫੋਰ ਨੈਕਸਟ 30 ਈਅਰਸ ਅਨਡਾਊਟਡਲੀ ਅਨਡਾਊਟਡਲੀ ਸੋ ਉਹ ਏਜ ਉਹਦਾ ਦੀ ਨਾ ਕਿ ਕਲੇ ਹੈ ਬੰਦਾ ਦੈਟ ਬਿਕਮਸ ਯੋਰ ਐਕਸਪੀਰੀਅੰਸ ਕਿ ਯਾਰ ਮੇਰੇ ਨਾਲ ਤਾਂ ਇਦਾਂ ਹੋਇਆ ਸੀ ਮੈਂ ਤਾਂ ਅੱਗੇ ਚੱਲੂੰਗਾ ਯੂ ਬਿਕਮ ਜਜਮੈਂਟਲ ਐਂਡ ਯੂ ਗੋ ਦੈਟਸ ਵਾਈ ਪੀਪਲ ਆਈ ਸੇ ਕਿ ਵਟ ਵਟ ਐਵਰ ਇਜ਼ ਹੈਪਨਿੰਗ ਇਨ ਕਾਲਜ ਵਿਲ ਇੰਪੈਕਟ ਯੋਰ ਲਾਈਫ ਡਜ਼ ਮੈਟਰ ਨੋ ਆਫ ਕੋਰਸ ਹੁਣ ਵੀ ਤੁਸੀਂ 25 ਸਾਲ ਪੁਰਾਣੇ ਯਾਰ ਦੋਸਤ ਨੂੰ ਮਿਲਦੇ ਹੋ ਉਹਨੇ ਤੁਹਾਨੂੰ ਉਸੇ ਨਾਮ ਨਾਲ ਪੁਕਾਰਨਾ ਬਿਲਕੁਲ ਰਾਈਟ ਸੋ ਹੀ ਇਜ਼ ਨਾਟ ਏਬਲ ਟੂ ਐਬਜ਼ਾਰਬ ਕਿ ਯੂ ਬਿਕੇਮ ਬਟ ਸੱਚ ਅ ਬਿਗ ਸਟਾਰ ਔਰ ਯੂ ਆਰ ਅਰਨਿੰਗ ਕਰੋੜਸ ਆਫ ਰੁਪੀਸ ਉਹਨੂੰ ਕੋਈ ਲੈਣਾ ਦੇਣਾ ਨਹੀਂ
ਉਹ ਕਹਿੰਦਾ ਯਾਰ ਤੂੰ ਸਾਲਿਆ ਕਿੱਥੇ ਫਿਰੀ ਜਾਂਦਾ ਯਾਰ, ਕਾਲੇ ਬੜੇ ਵਧੀਆ ਕੱਪੜੇ ਪਾਏ ਲੀੜੇ ਸਾਨੂੰ ਇਹਦਾ ਦੇ। ਹੀ ਵਿਲ ਨਾਟ ਹੈਜ਼ੀਟੇਟ। ਉਸ ਵੇਲੇ ਤੁਸੀਂ ਵੀ ਕਹੋਗੇ ਯਾਰ ਅੱਛਾ ਯਾਰ ਤੂੰ ਆ ਪੜ ਕਰੀ ਮੇਰੀ ਭੈਣ। ਸੋ ਯੂ ਹੈਵ ਟੂ ਅੰਡਰਸਟੈਂਡ, ਸੋ ਦੈਟ ਪੀਰੀਅਡ ਆਫ ਟਾਈਮ ਵਿਲ ਨੈਵਰ ਬੀ ਇਰੇਜ਼ਡ ਇਨ ਯੋਰ ਮੈਮਰੀ। ਸੋ ਅਗਰ ਤੁਸੀਂ ਪੋਲਿਟਿਕਸ ਦੇ ਗੰਦੇ ਕੰਮਾਂ 'ਚ ਪੈ ਗਏ ਕਿ ਬਈ ਮੈਨੂੰ ਫਾਇਦਾ ਹੋ ਰਿਹਾ, ਬਿਕੋਜ਼ ਉਸ ਵੇਲੇ ਪਾਰਟੀਆਂ ਮਾਰਨ ਦਾ ਵੀ ਬਹੁਤ ਸ਼ੌਂਕ ਹੈ ਸਾਨੂੰ ਕਿ ਬਈ ਫੁਕਰੀ ਬਾਈ ਯਾਰ ਕਿਸੇ ਨੇ ਪੋਲੀਟੀਸ਼ੀਅਨ ਨੇ ਬਾਈਕ ਲੈ ਦਿੱਤੀ ਤੁਹਾਨੂੰ, ਸਾਡੀ ਚੜ੍ਹਾਈ ਹੋਣੀ ਚਾਹੀਦੀ ਹੈ, ਸਾਡੀ ਚੜ੍ਹਾਈ ਹੋਣੀ ਚਾਹੀਦੀ ਹੈ ਹਨਾ। ਦੈਨ ਯੂ ਗੋ ਟੂ ਦ ਰੋਂਗ ਪੋਰਸ਼ਨ ਐਂਡ ਉਸ ਵੇਲੇ ਅਗਰ ਤੁਸੀਂ ਪੜ ਗਏ ਔਰ ਉਹਨੂੰ ਇਗਨੋਰ ਕਰ ਗਏ, ਦੈਨ ਆਲਸੋ ਸਿੰਪਲ ਥਿੰਗ ਦੈਟ ਦੈਟ ਪੀਰੀਅਡ ਆਫ ਟਾਈਮ ਇਜ਼ ਦ ਮੋਸਟ ਇੰਪੋਰਟੈਂਟ ਪੀਰੀਅਡ ਆਫ ਟਾਈਮ ਇਨ ਯੂਰ ਲਾਈਫ। ਅੱਛਾ ਈਸ਼ਾ, ਆਈ ਨੋ ਦ ਫੈਕਟ ਕਿ ਹੋਰ ਵੀ ਬਹੁਤ ਸਾਰੀ ਮੂਵੀਜ਼ ਦੇ ਆਫਰ ਆਏ ਹੋਣਗੇ, ਵਾਟ ਵਾਸ ਸਪੈਸ਼ਲ ਅਬਾਊਟ ਦਿਸ ਮੂਵੀ ਜਦੋਂ ਸਕ੍ਰਿਪਟ ਸੁਣੀ ਇੱਧਰ ਕੀ ਸਪਾਰਕ ਕੀਤਾ ਕਿ ਯਾਰ ਇਹ ਕਰਨੀ ਹੈ? ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਟਾਈਮ ਬਾਅਦ ਕੋਈ ਯੂਥ ਦੀ ਫਿਲਮ ਆ ਰਹੀ ਹੈ, ਕਿਉਂਕਿ ਇੰਨੇ ਟਾਈਮ ਤੋਂ ਮੈਨੂੰ ਲੱਗਦਾ ਹੈ ਕਿ ਇੰਨਾ ਵਧੀਆ ਕੋਈ ਕੰਟੈਂਟ ਆਇਆ ਨਹੀਂ, ਐਂਡ ਆਈ ਫੀਲ ਦੈਟ ਸਬਜੈਕਟ ਵਧੀਆ, ਮੁੱਦੇ ਬਹੁਤ ਵਧੀਆ ਚੱਕੇ ਗਏ ਆ, ਨਾਲੇ ਦੂਜੀ ਗੱਲ ਸੀਗੀ ਕਿ ਮਾਨਵ ਜੀ ਵਾਜ਼ ਦੇਅਰ ਐਂਡ ਆਈ ਵਾਂਟਡ ਟੂ ਸ਼ੇਅਰ ਸਕਰੀਨ ਵਿਦ ਹਿਮ, ਸੋ ਡੈਫੀਨੇਟਲੀ ਦੈਟ ਵਾਜ਼ ਮਾਈ ਟੌਪ ਪ੍ਰਾਇਰਿਟੀ ਦੈਟ ਆਈ ਵਾਂਟ ਟੂ ਵਰਕ ਇਨ ਦਿਸ ਫਿਲਮ, ਦੋ ਆਈ ਹੈਵ ਅ ਵੈਰੀ ਨੋਟ ਟੂ ਬਿਗ ਪਾਰਟ ਬਟ whatever I have it's very special. acha ye bhi ek selection criteria rehta hai kya, script zara important hai ya kiske sath kaam karna, because do mein cheeze matter kar di hain feel hai na, ke yaar kaun naal act kar rahe hai yograj sir vich hai na, matter kar di hain dono cheeze, but priority I think script hundi hai hamesha hi as always, te main ta is movie ch audition de through hi aayi ha, so mainu jo zyada acha laga is movie nu karan layi main jada main hoyi ode layi oh sigi ha ki ਜਿਹੜੀ ਟੀਮ ਸੀਗੀ ਨਾ ਉਹ ਬਹੁਤ ਜ਼ਿਆਦਾ ਮਿਹਨਤੀ ਸੀ, ਮਤਲਬ ਦੇ ਵਰ ਲਾਈਕ ਚਾਰਟਸ ਲੱਗੇ ਹੋਏ ਆ ਇੱਕ ਰੂਮ 'ਚ ਪ੍ਰੋਪਰ ਕਿ ਕੌਣ ਕੀ ਕੰਮ ਕਰ ਰਿਹਾ ਕੌਣ ਕੀ ਕਰੂਗਾ, ਸੋ ਐਵਰੀਥਿੰਗ ਵਾਜ਼ ਪਲੈਨਡ, ਸਕ੍ਰਿਪਟ ਵਾਜ਼ ਲੌਗਡ, ਸੋ ਇਹੋ ਜਿਹੀ ਚੀਜ਼ਾਂ ਮੈਂ ਜਿੰਨੀਆਂ ਮੂਵੀਜ਼ ਕੀਤੀਆਂ ਮੈਨੂੰ ਦੇਖਣ ਨੂੰ ਨਹੀਂ ਮਿਲੀਆਂ ਟੂ ਬੀ ਵੈਰੀ ਓਨੈਸਟ, ਹੈ ਨਾ। ਸੋ ਜਦੋਂ ਇਹੋ ਜਿਹੀ ਚੀਜ਼ ਤੁਹਾਨੂੰ ਦੇਖਣ ਨੂੰ ਮਿਲਦੀ ਹੈ ਤਾਂ ਤੁਸੀਂ ਸੋਚਦੇ ਆ ਕਿ ਕੁਛ ਨਵਾਂ ਆ, ਹੈ ਨਾ, ਤਾਂ ਇੱਥੋਂ ਬਹੁਤ ਕੁਛ ਸਿੱਖਣ ਨੂੰ ਮਿਲੂਗਾ, ਇੱਥੋਂ ਬਹੁਤ ਕੁਛ ਗ੍ਰੈਬ ਕਰਨ ਨੂੰ ਮਿਲੂਗਾ, ਮੈਨੂੰ ਇਹ ਚੀਜ਼ ਬਹੁਤ ਅੱਛੀ ਲੱਗੀ। ਸੋ ਹਾਊ ਡਸ ਇਟ ਫੀਲ ਕਿ ਯਾਰ ਜੇ ਅੱਜ ਮੈਂ ਮੂਵੀ ਕਰ ਵੀ ਰਿਹਾ ਤਾਂ ਉਹ ਇੱਕ ਇਦਾਂ ਦਾ ਸਬਜੈਕਟ ਹੈ ਜੋ ਐਜ਼ ਐਨ ਇਨਫਲੂਐਂਸਰ ਮੈਨੂੰ ਕਰਨਾ ਚਾਹੀਦਾ? ਆਫ ਕੋਰਸ, ਜਦੋਂ ਤੁਸੀਂ ਇੱਕ ਇੱਕ ਜਰਨੀ ਲੈ ਕੇ ਆਏ ਹੋ ਨਾ ਗ੍ਰਾਸਰੂਟ ਲੈਵਲ ਤੋਂ, ਤੁਸੀਂ ਉੱਥੋਂ ਲੰਘ ਕੇ ਆਏ ਹੁੰਦੇ ਹੋ ਤਾਂ ਤੁਹਾਨੂੰ ਉਹ ਸਾਰੇ ਨੁਆਂਸਸ ਪਤਾ ਹੁੰਦੇ ਨੇ, ਉਸ ਵਲਨਰੇਬਲ, ਜਿਵੇਂ ਮਾਨਵ ਬਾਈ ਕਹਿੰਦੇ ਸੀ ਯੂਥ ਬੜਾ ਵਲਨਰੇਬਲ ਹੁੰਦਾ, ਉਹ ਵਲਨਰੇਬਿਲਟੀ ਤੁਹਾਨੂੰ ਪਤਾ ਹੁੰਦੀ ਹੈ ਕੀ ਚੀਜ਼ ਹੈ, ਕਿਉਂਕਿ ਤੁਸੀਂ ਉਹਦੇ ਵਿੱਚੋਂ ਲੰਘੇ ਹੋਏ ਹੋ, ਉਹ ਚੀਜ਼ ਨਾਲ ਤੁਸੀਂ ਖੁਦ ਐਕਸਪੀਰੀਅੰਸ ਕੀਤੀ ਹੋਈ ਆ, ਉਹ ਇਮੋਸ਼ਨਸ ਤੁਸੀਂ ਖੁਦ ਦੇਖੇ ਹੋਏ ਨੇ, ਸੋ ਤੁਹਾਨੂੰ ਪੋਰਟਰੇ ਕਰਨ ਦੇ ਵਿੱਚ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ, ਤੁਸੀਂ ਇਸ ਕਰਕੇ ਉਹਨਾਂ ਦੀ ਓਰਿਜਨੈਲਿਟੀ ਬਰਕਰਾਰ ਰੱਖ ਪਾਉਂਦੇ, ਅਤੇ ਉਹ ਮੇਰੇ ਲਈ ਮੈਂ ਨਹੀਂ ਕਹਿੰਦਾ ਬਹੁਤ ਜ਼ਿਆਦਾ ਈਜ਼ੀ ਸੀ, ਕਿਉਂਕਿ ਮੇਰਾ ਕੈਰੈਕਟਰ ਥੋੜ੍ਹਾ ਕੰਪਲੈਕਸ ਹੈ ਉਸ ਹਿਸਾਬ ਨਾਲ, ਮੇਰੇ ਕੈਰੈਕਟਰ ਦੇ ਵਿੱਚ ਉਹ ਯੂਥ ਦੀ ਵਲਨਰੇਬਿਲਟੀ ਨਹੀਂ ਹੈ, ਕਿਉਂਕਿ ਮੈਂ ਕੁਛ ਇੱਦਾਂ ਦਾ ਕਿਰਦਾਰ ਪਲੇ ਕਰ ਰਿਹਾ ਜਿਹੜਾ ਇਮੋਸ਼ਨ ਨੂੰ ਘੱਟ ਆਪਣੀ ਡਿਊਟੀ ਨੂੰ ਜ਼ਿਆਦਾ ਜਗ੍ਹਾ ਦਿੰਦਾ, ਐਂਡ ਥੋੜ੍ਹਾ ਸਖਤ ਹੈ ਉਹਦੀ ਇੱਕ ਅਲੱਗ ਟਰਾਂਸਫੋਰਮੇਸ਼ਨ ਹੈ, ਬਟ ਇਸ ਫਿਲਮ ਨੂੰ ਸਮਝਣ ਲਈ ਮੈਨੂੰ ਬਹੁਤ ਹੀ ਜ਼ਿਆਦਾ ਮੁਸ਼ਕਿਲ ਨਹੀਂ ਲੱਗੀ, ਕਿਉਂਕਿ ਇੱਕ ਤਾਂ ਮੈਂ ਉਸੇ ਏਰੀਏ ਦੇ ਹੀ ਹਾਂ, ਰੋਡੇ ਦੇ ਨੇੜੇ ਬਰਨਾਲੇ ਤੋਂ ਮੈਂ, ਅਤੇ ਮੈਂ ਉਹ ਕਹਾਣੀਆਂ ਸੁਣੀਆਂ ਹੋਈਆਂ ਨੇ, ਉਸ ਕਾਲਜ ਬਾਰੇ ਮੈਨੂੰ ਪਤਾ ਸੀ, ਉਸ ਔਰਾ ਦੇ ਬਾਰੇ ਮੈਨੂੰ ਪਤਾ ਸੀ, ਦੂਜਾ ਮੈਂ ਖੁਦ ਉਹਨਾਂ ਪ੍ਰੋਸੈਸ ਦੇ ਵਿੱਚ ਹੋ ਗਿਆ, ਭਾਵੇਂ ਮੈਂ ਉਸ ਪੋਲੀਟਿਕਸ ਨਾਲ ਕਦੇ ਅਫੈਕਟਡ ਨਹੀਂ ਹੋਇਆ, ਬਟ ਮੇਰੇ ਆਲੇ ਦੁਆਲੇ ਹੁੰਦੀ ਰਹੀ ਆ ਆਸ ਪਾਸ, ਇਸ ਕਰਕੇ ਫਾਇਦਾ ਬਹੁਤ ਹੁੰਦਾ ਤੁਹਾਨੂੰ ਉਸ ਥਾਂ ਤੋਂ ਲੰਘ ਕੇ ਆਉਣ ਦਾ। ਮਾਨਵ ਭਾਈ ਇਹ ਨਾ ਚੀਜ਼ ਸ਼ਾਇਦ ਮੈਂ ਫੀਲ ਕਰਦਾ ਕਿ ਜੋ ਆਰਟ ਹੈ ਨਾ ਉਹ ਬਹੁਤ ਤਰ੍ਹਾਂ ਦਾ ਡਰ ਖਤਮ ਕਰਦਾ ਹੈ ਨਾ, ਬੀ ਇਟ ਸਟੇਜ ਫੇਅਰ ਤੋਂ ਇੱਕ ਬਹੁਤ ਬੇਸਿਕ ਐਗਜ਼ਾਮਪਲ ਹੋ ਗਈ ਸ਼ਾਇਦ, ਲੇਕਿਨ ਜੋ ਆਪਣੇ ਅੰਦਰ ਫੇਅਰਸ ਹੋਤੇ ਹੈ ਛੋਟੇ ਛੋਟੇ ਕਿ ਇਹ ਚੀਜ਼ ਹੋ ਪਾਏਗੀ, ਇਹ ਚੀਜ਼, ਇਹ ਸੱਚ ਹੈ? Yeah, I'll just add one more word. If you're an artist, yeah, and you're appreciated, it makes you fearless. And if you're an artist, you are immensely appreciated and you're not able to handle, then it makes you insecure. So how you handle that appreciation is the game. There are a lot of artists, interestingly, bahut badhiya, for example, you're talking to us, right? There may be a lot of people in your field who knows the job. But for example, everybody is saying here, I like today what you said, right? And you are able to handle that appreciation, it'll make you fearless. Yeah. If you're not able to handle that appreciation, it'll make you insecure and very fearful. ਫਿਰ ਤੁਹਾਨੂੰ ਪੈ ਹੋ ਜਾਏਗਾ, ਨਿਕਲ ਨਾ ਜਾਵੇ, ਚੱਲੇ ਨਾ ਜਾਵੇ, ਕੀ ਹੋ ਇਹ ਸਕੈਂਡਲਾਈਜ਼ ਕਰ ਰਹੇ ਨੇ ਬਹੁਤ ਆਰਟਿਸਟ ਨੂੰ। See, I'm very frank, I'm a big fan of cinema because I was going all wrong till the time my mom told me, I think you have wrong friends. I said, ji, ਕਿਹੜੇ ਦੋਸਤ ਮੇਰੇ ਮਾੜੇ ਲੱਗਦੇ ਆ? ਕਿਹੜੇ ਦੋਸਤ ਤੇਰੇ ਸਾਰੇ ਠੀਕ ਹੈ, ਪਰ ਤੇਰਾ ਬੈਸਟ ਫਰੈਂਡ ਕ੍ਰਾਫਟ ਹੋਣਾ ਚਾਹੀਦਾ।
ਸ਼ੀ ਵਾਜ਼ ਮਿਊਜ਼ਿਕ ਲੈਕਚਰਰ ਉਹ ਬੱਚੇ ਨੂੰ ਪੜ੍ਹਾਉਂਦੀ ਸੀ ਬਟ ਸ਼ੀ ਗੇਵ ਮੀ ਦੈਟ ਟਿਪ ਮੈਨੂੰ ਤਦ ਸਮਝ ਨਹੀਂ ਆਈ ਜਦੋਂ ਸਾਨੂੰ ਛੱਡ ਕੇ ਗਏ ਉਸ ਤੋਂ ਬਾਅਦ ਸਮਝ ਬਟ ਡੂ ਯੂ ਗਾਇਸ ਫੀਲ ਕਿ ਜੋ ਪ੍ਰੈਜ਼ੈਂਟ ਸਿਨੈਰੀਓ ਚੱਲ ਰਿਹਾ ਹੈ ਪੰਜਾਬ ਦਾ ਯੂਥ ਪੋਲਿਟਿਕਸ ਪੋਲਿਟਿਕਸ ਇਹ ਫਿਲਮ ਇੱਕ ਚੰਗੇ ਵਿੱਚ ਇਨਫਲੂਐਂਸ ਕਰੇਗੀ ਬਿਕੋਜ਼ ਚੰਗੇ ਪੋਲੀਟੀਸ਼ਨ ਨਿਕਲਣਾ ਵੀ ਤਾਂ ਬਹੁਤ ਇੰਪੋਰਟੈਂਟ ਹੈ ਸਾਡੇ ਆਪਣੇ ਸਟੇਟ ਤੋਂ ਨੇ ਜੇ ਮੈਂ ਅੱਜ ਪੰਜਾਬ ਨੂੰ ਰੀਪ੍ਰੈਜੈਂਟ ਕਰ ਰਿਹਾ ਜੇ ਮੈਂ ਅੰਮ੍ਰਿਤਸਰ ਤੋਂ ਹਾਂ ਤਾਂ ਮੈਂ ਉੱਥੋਂ ਦੀ ਗੱਲ ਵੀ ਕਰ ਸਕਦਾ ਬੀਟ ਐਨੀ ਪਲੇਸ ਠੀਕ ਹੈ ਸੇਫਟੀ ਕੋ ਲੈ ਕੇ ਡੂ ਯੂ ਫੀਲ ਸੋ ਵੈਰੀ ਇੰਟਰਸਟਿੰਗਲੀ ਮੈਨੂੰ ਜਿੰਨਾ ਕੁ ਲੱਗ ਰਿਹਾ ਦਿਸ ਫਿਲਮ ਵਿਲ ਮੇ ਨਾਟ ਟੀਚ ਯੂ ਵਟ ਟੂ ਡੂ ਇਟ ਵਿਲ ਟੀਚ ਯੂ ਵਟ ਨਾਟ ਟੂ ਡੂ ਉਹ ਵੀ ਬੜਾ ਇੰਪੋਰਟੈਂਟ ਹੈ ਕਿਆ ਬਾਤ ਹੈ ਹਨਾ ਇਸ ਫਿਲਮ ਦੇ ਇੱਕ ਤਾਂ ਆਧਾਰ ਹੈਗਾ ਹੀ ਵਿਲ ਅੰਡਰਸਟੈਂਡ ਬਿਕੋਜ਼ ਇਹ ਟੂ ਬੀ ਵੈਰੀ ਫਰੈਂਕ ਸਾਡੇ ਚਾਰਾਂ ਚੋ I will say this guy knows how to understand the script more than me. Ability hundi apni apni. Yeah. I lose the tactic because main thoda ja vich lose kar janna. Maybe I am stronger in some other actions. Sadi script de vich ki karna oh shayad na koi phade because it's not a preaching game. It's a drama, it's a action, it's a romance, it's an entertaining film. But ki nahi karna tonu end tak pata chal jayega. ਪਰਵਾਹ ਨਹੀਂ ਕਰਨਾ ਉਹਨੇ ਜਿਹੜਾ ਆਪਾਂ ਹਸਪੀਟਲ ਦਾ ਸੀਨ ਕੀਤਾ ਮੈਂ ਘਰ ਜਾ ਕੇ ਨਾ ਚਾਰ ਪੰਜ ਵਾਰੀ ਮਿਹਰ ਨੂੰ ਕਥਨੀ ਸੁਣਾਤੀ ਮੈਂ ਕਿਹਾ ਉਹ ਇਦਾਂ ਆਇਆ ਉਹ ਕਹਿੰਦਾ ਤੂੰ ਬੜਾ ਹੋ ਗਿਆ ਵੀ ਹੋ ਗਿਆ ਯਾਰ ਕਿਹੜਾ ਸੀਨ ਸੀਗਾ ਐਂਡ ਇੰਟਰਸਟਿੰਗਲੀ ਇਫ ਯੂ ਸੀ ਦੈਟ ਸੀਨ ਇਫ ਯੂ ਆਰ ਕੀਨ ਆਬਜ਼ਰਵਰ ਯੂ ਵਿਲ ਸੀ ਆਈ ਵਾਸ ਬਲੈਂਕ ਫॉर ਐਗਜ਼ੈਕਟਲੀ 3 ਸੈਕਿੰਡਸ ਆਈ ਥਿੰਕ ਆਈ ਸੌ ਦੈਟ ਆਈ ਵਾਸ ਬਲੈਂਕ ਫॉर 3 ਸੈਕਿੰਡਸ ਐਜ਼ ਹੀ ਸੈਡ ਸਮਥਿੰਗ ਦ ਸ਼ਾਟ ਇਜ਼ ਗੋਇੰਗ ਔਨ ਆਈ ਗਾਟ ਮੈਸਮਰਾਈਜ਼ਡ ਬਾਈ ਹਿਸ ਵਰਕ ਐਂਡ ਲੌਸਟ ਮਾਈ ਕੈਰੈਕਟਰ ਸੋ ਉਹ ਮੈਨੂੰ ਦਿਖਿਆ ਹੈਗਾ ਉਸ ਸ਼ਾਟ ਦੇ ਵਿੱਚ ਹੈਗਾ ਬਿਕੋਜ਼ ਦੇ ਹੈਵ ਕਮ ਇਨ ਦ ਫਿਲਮ ਆਈ ਵਾਸ ਬਲੈਂਕ ਫॉर 3 ਇਅਰਸ ਇਟ ਵਾਸ ਸੋ ਇੰਟਰਸਟਿੰਗ ਮੈਂ ਘਰ ਆ ਕੇ ਬੋਲਿਆ ਮੈਂ ਸੋਹਣਾ ਮੈਨੂੰ ਬਲੈਂਕ ਕਰਤਾ ਯਾਰ ਪਰ ਇਹ ਚਾਹੁੰਦੇ ਕੀ ਹੈ ਯੂ نو ਹਾਂ ਬਿਲਕੁਲ ਠੀਕ ਹੈ ਇਟਸ ਵੈਰੀ ਰੇਅਰ ਆਈ ਵਰਕ ਵਿਦ ਬ੍ਰਿਲੀਅੰਟ ਆਰਟਿਸਟ ਮੈਂ ਕਦੀ ਬਲੈਂਕ ਨਹੀਂ ਹੋਇਆ ਮੈਂ ਤੋਂ ਮੰਡਲੀ ਦੇ ਸਰਪ੍ਰਾਈਜ਼ ਮੀ ਵਾਓ ਦੈਟ ਵਾਸ ਗੁੱਡ ਯਾ ਸੋ ਮੈਂ ਵਿੱਚ ਆਡੀਅנס ਬਣ ਗਿਆ ਸੀ ਤਿੰਨ ਕੁ ਸੈਕਿੰਡ ਲਈ ਫਿਰ ਮੈਂ ਸੰਭਾਲਿਆ ਮੈਂ ਕਿਹਾ ਸਾਲੇ ਪੈਸੇ ਲਿੱਤੇ ਆ ਚਲੋ ਕਰੀਏ ਕੁਝ ਯੂ نو ਸੋ ਇਸ ਪੂਰੀ ਮੂਵੀ ਚੋਂ ਇੱਕ ਮੂਮੈਂਟ ਇਦਾਂ ਦੀ ਹੋਏਗੀ ਜਦੋਂ ਭਾਈ ਨੇ ਦੱਸਿਆ ਕਿ ਉਹ ਨਾਲ ਲੈ ਕੇ ਗਏ ਐਂਡ ਯਾਦ ਰਹੀ ਤੁਹਾਡੇ ਲਈ ਕਿਹੜੀ ਸੀਗੀ ਉਹ ਟ੍ਰਾਂਸਫਰਮੇਸ਼ਨ ਆ ਉਹ ਮੈਂ ਦੱਸ ਨਹੀਂ ਸਕਦੀ ਇਹਨਾਂ ਦਾ ਇੱਕ ਮੂਮੈਂਟ ਮੈਂ ਦੱਸ ਦਿੰਦਾ ਮੂਮੈਂਟ ਇਹਨਾਂ ਨੇ ਬੁਲਟ ਸਿੱਖੀ ਹੈ ਓਕੇ ਹਫਤੇ ਦੇ ਵਿੱਚ ਹਫਤੇ ਜੀ ਤੋਂ ਸਿੱਖੀ ਆ ਉਹਨੂੰ ਆਉਂਦੀ ਉਹਦੇ ਪੈਰ ਨਹੀਂ ਲੱਗਦੇ ਸੀ ਫਿਰ ਇਹਨਾਂ ਨੇ ਇੱਕ ਜਗ੍ਹਾ ਜਾ ਕੇ ਬਾਈਕ ਲਾ ਲਈ ਉੱਥੇ ਵੀ YouTube ਤੇ ਦੇਖਿਆ ਕਰਨਾ ਕੀ ਹੈ ਅੱਛਾ ਫਿਰ ਵੀ ਹਫਤੇ 'ਚ ਸਿੱਖੀ ਹੈ ਦੈਟਸ ਵਾਈ ਇਟਸ ਵੈਰੀ ਕਮੈਂਡੇਬਲ ਇਹ ਫਿਲਮ ਬਾਰੇ ਵੀ ਮੈਂ ਇਹੀ ਕਹੂੰਗਾ ਤੁਸੀਂ ਇਹ ਫਿਲਮ ਦੇਖ ਕੇ ਨਿਕਲ ਜਾਓਗੇ ਥੀਏਟਰ 'ਚੋਂ ਪਰ ਫਿਲਮ ਤੁਹਾਡੇ ਅੰਦਰ ਚੱਲਦੀ ਰਹੇਗੀ ਫਿਲਮ ਨਹੀਂ ਤੁਹਾਡੇ 'ਚੋਂ ਨਿਕਲਣੀ ਭਾਰੀ ਪੂਰੇ ਰੇਡੀਓ ਵਾਲੇ ਨੇ ਰੇਡੀਓ ਤੋਂ ਸਾਡੇ ਘਰ ਕਿਵੇਂ ਚੀਜ਼ ਕੱਢ ਕੇ ਵਾਪਸ ਮੂਵੀ ਤੇ ਆਏ ਪਰ ਰੇਡੀਓ ਤੋਂ ਸਾਡੇ ਘਰ ਵੀ ਸੀਗਾ ਸਾਡਾ ਨਹੀਂ ਦਿਮਾਗ ਚੱਲਦਾ ਤੁਸੀਂ ਰੇਡੀਓ ਦੇ ਬਾਹਰ ਹੁੰਦੇ ਸੀ ਮੈਂ ਰੇਡੀਓ ਦੇ ਅੰਦਰ ਹੁੰਦਾ थैंक यू सो मच गाइस थैंक यू सो मच थैंक यू सो 7.2 बी फीवर हो गाड़े बच्चन दो।